ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪ ਜੀ ਦੇ ਨਾਲ ਵਿਚਾਰ ਕਰਾਂਗੇ ਕਿ ਅਸੀਂ ਆਪਣੇ ਬੱਚਿਆਂ ਦੀ ਪਾਲਣਾ ਕਿਸ ਢੰਗ ਦੇ ਨਾਲ ਕਰੀਏ, ਜਿਸ ਕਰਕੇ ਉਹ ਚੰਗੇ ਇਨਸਾਨ ਬਣਨ ਔਰ ਇਸ ਸੰਸਾਰ ਔਰ ਸਮਾਜ ਦੇ ਅੰਦਰ ਜੋ ਵੀ ਉਹਨਾਂ ਦੀ ਮੰਜ਼ਿਲ ਹੈ, ਗੋਲ ਹੈ, ਏਮ ਹੈ, ਉਸ 'ਤੇ ਉਹ ਪਹੁੰਚ ਸਕਣ ਔਰ ਚੰਗੇ ਇਨਸਾਨ ਵੀ ਬਣਨ, ਜਿਸ ਕਰਕੇ ਆਪਣਾ ਵੀ ਨਾਮ ਰੋਸ਼ਨ ਕਰਨ, ਆਪਣੇ ਦੇਸ਼ ਦਾ ਵੀ ਔਰ ਆਪਣੇ ਮਾਂ ਬਾਪ ਦਾ ਵੀ ਨਾਮ ਰੋਸ਼ਨ ਕਰ ਸਕਣ। ਅਸਲ ਦੇ ਅੰਦਰ ਬੱਚੇ ਨੂੰ ਸਿੱਖਿਆ ਕਦੋਂ ਦੇਣੀ ਸ਼ੁਰੂ ਕੀਤੀ ਜਾਏ, ਸਵਾਲ ਇਹ ਹੈ। ਤਾਂ ਇਸ ਦਾ ਉੱਤਰ ਜੋ ਸਕੋਲਰ ਲੋਕ ਨੇ ਉਹਨਾਂ ਨੇ ਦਿੱਤਾ ਹੈ ਕਿ ਬੱਚੇ ਨੂੰ ਸਿੱਖਿਆ ਉਹਦੇ ਜਨਮ ਤੋਂ 1 ਸਾਲ ਪਹਿਲਾਂ ਦੇਣੀ ਸ਼ੁਰੂ ਕਰਨੀ ਚਾਹੀਦੀ ਹੈ। ਹੁਣ ਸਾਡਾ ਸਵਾਲ ਇਹ ਹੋਏਗਾ ਕਿ ਹਾਲੇ ਬੱਚੇ ਨੇ ਜਨਮ ਹੀ ਨਹੀਂ ਲਿਆ ਤਾਂ ਉਹਨੂੰ ਸਿੱਖਿਆ ਕਿਵੇਂ ਦਿੱਤੀ ਜਾਏ। ਤਾਂ ਇਹਦਾ ਮਤਲਬ ਕਹਿਣ ਵਾਲੇ ਵਿਦਵਾਨ ਦਾ ਇਹ ਹੈ ਕਿ ਜੈਸਾ ਬੱਚਾ ਮਾਂ ਬਾਪ ਚਾਹੁੰਦੇ ਨੇ, 1 ਸਾਲ ਬੱਚੇ ਦੇ ਜਨਮ ਤੋਂ 1 ਸਾਲ ਪਹਿਲਾਂ ਆਪ ਉਸ ਟਾਈਪ ਦਾ ਜੀਵਨ ਜੀਣਾ ਸ਼ੁਰੂ ਕਰਨ। ਸਕੋਲਰ ਲੋਕ ਸਾਨੂੰ ਇਹ ਵਿਦਵਾਨ ਪੁਰਸ਼ ਦੱਸਦੇ ਨੇ ਕਿ ਜੋ ਬੱਚੇ ਦੇ ਪਹਿਲੇ 4 ਜਾਂ 5 ਸਾਲ ਨੇ ਉਹ ਬਹੁਤ ਕੀਮਤੀ ਨੇ। 4 ਜਾਂ ਜੋ 5 ਸਾਲ ਪਹਿਲੇ ਨੇ ਉਹਨਾਂ ਦੇ ਅੰਦਰ ਬੱਚਾ ਆਪਣੀ ਜ਼ਿੰਦਗੀ ਦਾ ਕਰੀਬ 80% ਸਿੱਖ ਜਾਂਦਾ ਹੈ, ਬਾਕੀ ਜੋ 20% ਹੈ ਸਾਰੇ ਜੀਵਨ ਦੇ ਅੰਦਰ ਉਹਦਾ ਵਿਕਾਸ ਹੁੰਦਾ ਹੈ। ਇਹਨੂੰ ਅਸੀਂ ਐਵੇਂ ਸਮਝ ਸਕਦੇ ਹਾਂ ਕਿ ਜਿਵੇਂ ਕੋਈ ਨੀਂਹ ਮਕਾਨ ਦੀ ਬਣਾ ਦਿੱਤੀ ਜਾਏ, ਜੈਸੀ ਨੀਂਹ ਹੋਏਗੀ ਵੈਸੀ ਹੀ ਉੱਤੇ ਇਮਾਰਤ ਉਸਰੇਗੀ। ਜੇ ਨੀਂਹ ਕਮਜ਼ੋਰ ਹੈ ਤਾਂ ਉਸ 'ਤੇ ਮਜ਼ਬੂਤ ਇਮਾਰਤ ਦੀ ਉਸਾਰੀ ਨਹੀਂ ਕੀਤੀ ਜਾ ਸਕਦੀ। ਤਾਂ ਇਹ ਜੋ ਪਹਿਲੇ 4 ਸਾਲ ਨੇ ਇਹਦੇ ਅੰਦਰ ਬੱਚੇ ਦੇ ਜੀਵਨ ਦੀ ਨੀਂਹ ਬੱਜਣੀ ਹੁੰਦੀ ਹੈ, ਬੇਸ ਬਣਨਾ ਹੁੰਦਾ ਹੈ। ਜੈਸਾ ਬੇਸ ਪਾਵਰਫੁੱਲ ਹੋਏਗਾ ਵੈਸੀ ਹੀ ਉਤਲੀ ਜ਼ਿੰਦਗੀ ਔਰ ਉਹਦੀ ਸੋਚ ਹੋਵੇਗੀ, ਉਸ ਅਨੁਸਾਰ ਹੀ ਉਹ ਇਸ ਸੰਸਾਰ ਦੇ ਅੰਦਰ ਵਿਚਰ ਸਕੇਗਾ। ਤਾਂ ਸਭ ਤੋਂ ਪਹਿਲਾਂ ਜੇ ਅਸੀਂ ਗੱਲ ਕਰੀਏ ਤਾਂ ਸਾਨੂੰ ਪਲੈਨਿੰਗ ਕਰਨੀ ਚਾਹੀਦੀ ਹੈ ਕਿ ਸਾਡੇ ਬੱਚੇ ਦੀ ਟੋਨ ਕੈਸੀ ਹੋਵੇ, ਬੋਲਣ ਦਾ ਲਹਿਜਾ ਕੈਸਾ ਹੋਵੇ। ਆਪ ਵੇਖਦੇ ਹੋ ਸਮਾਜ ਵਿੱਚ ਕੁਛ ਲੋਕ ਇੰਨੀ ਉੱਚੀ ਬੋਲਦੇ ਨੇ ਕਿ ਉਹ ਬਹੁਤ ਬੁਰੇ ਲੱਗਦੇ ਨੇ ਬੋਲਦੇ ਹੋਏ, ਅਤੇ ਕੁਛ ਲੋਕ ਇੰਨੀ ਹੌਲੀ ਬੋਲਦੇ ਨੇ ਕਿ ਉਹਨਾਂ ਦੀ ਆਵਾਜ਼ ਵੀ ਸੁਣਾਈ ਨਹੀਂ ਦਿੰਦੀ। ਲੇਕਿਨ ਕੁਛ ਲੋਕਾਂ ਦੇ ਬੋਲਣ ਦਾ ਲਹਿਜਾ ਦਰਮਿਆਨਾ ਜਿਹਾ, ਮਿੱਠਾ ਜਿਹਾ ਔਰ ਪਿਆਰਾ ਜਿਹਾ ਹੁੰਦਾ ਹੈ, ਜਿਸ ਦੇ ਨਾਲ ਉਹਨਾਂ ਨੂੰ ਲੋਕ ਪਿਆਰ ਵੀ ਕਰਦੇ ਨੇ, ਉਹਨਾਂ ਨੂੰ ਲੋਕ ਸਤਿਕਾਰ ਵੀ ਦਿੰਦੇ ਨੇ ਔਰ ਉਹਨਾਂ ਦੇ ਗੱਲ ਨੂੰ ਸੁਣਨਾ ਵੀ ਚਾਹੁੰਦੇ ਹਨ। ਇਸ ਲਈ ਜੈਸੀ ਅਸੀਂ ਟੋਨ ਜਾਂ ਬੋਲਣ ਦਾ ਲਹਿਜਾ ਬੱਚੇ ਦਾ ਚਾਹੁੰਦੇ ਹਾਂ, ਬੱਚੇ ਨੇ ਉਹ ਲਹਿਜਾ ਸਾਡੇ ਤੋਂ ਸੁਣਨਾ ਹੈ, ਤਾਂ ਸਾਡੇ ਪਰਿਵਾਰ ਦੇ ਅੰਦਰ ਜਿਤਨੇ ਵੀ ਮੈਂਬਰ ਨੇ, ਮਾਂ ਬਾਪ, ਭੈਣ ਭਰਾ ਜਾਂ ਹੋਰ ਪਰਿਵਾਰ ਦੇ ਮੈਂਬਰ, ਉਹਨਾਂ ਨੂੰ ਉਸ ਲਹਿਜੇ ਮੁਤਾਬਕ ਬੋਲਣਾ ਚਾਹੀਦਾ ਹੈ, ਜਿਸ ਕਰਕੇ ਬੱਚੇ ਦੇ ਅੰਦਰ ਉਸ ਲਹਿਜੇ ਦੀ ਆਵਾਜ਼ ਪਏ ਔਰ ਬੱਚੇ ਦਾ ਬੋਲਣ ਦਾ ਲਹਿਜਾ ਉਹ ਹੋ ਜਾਏ। ਦੂਜੇ ਨੰਬਰ 'ਤੇ ਹੈ ਸ਼ਬਦਾਵਲੀ। ਇਸ ਦੁਨੀਆਂ ਦੇ ਅੰਦਰ ਸ਼ਬਦਾਵਲੀ ਕਰਕੇ ਇਨਸਾਨ ਨੂੰ ਮਾਣ ਆਦਰ ਸਤਿਕਾਰ ਵੀ ਮਿਲਦਾ ਹੈ ਔਰ ਸ਼ਬਦਾਵਲੀ ਕਰਕੇ ਬੰਦੇ ਦਾ ਨਿਰਾਦਰ ਵੀ ਹੁੰਦਾ ਹੈ। ਗੁਰੂ ਜੀ ਨੇ ਪਾਵਨ ਬਾਣੀ ਵਿੱਚ ਵੀ ਬਚਨ ਕੀਤਾ ਹੈ, ਤੂਟ ਪ੍ਰੀਤ ਗਈ ਬੁਰਬੋਲ, ਗੰਢ ਪ੍ਰੀਤੀ ਮਿੱਠੇ ਬੋਲ। ਜੇ ਮਿੱਠੇ ਬੋਲ ਬੋਲੇ ਜਾਣ ਤਾਂ ਸਮਾਜ ਅੰਦਰ ਪਿਆਰ ਬਣਦਾ ਹੈ, ਇੱਕ ਦੂਜੇ ਦੇ ਨਾਲ ਸੋਹਣੇ ਸੰਬੰਧ ਬਣਦੇ ਨੇ, ਸਾਡੇ ਰਿਸ਼ਤੇ ਨਾਤੇ ਬੜੇ ਸੋਹਣੇ ਨਿਭਦੇ ਨੇ। ਪਰ ਜੇਕਰ ਬੋਲ ਮਾੜੇ ਬੋਲੇ ਜਾਣ, ਕੌੜੇ ਬੋਲੇ ਜਾਣ, ਈਰਖਾ ਨਫ਼ਰਤ ਵਾਲੇ ਬੋਲੇ ਜਾਣ, ਤਾਂ ਉਹਨਾਂ ਬੋਲਾਂ ਦੇ ਨਾਲ ਪ੍ਰੀਤ ਟੁੱਟ ਜਾਂਦੀ ਹੈ, ਸਮਾਜ ਵਿੱਚ ਨਫ਼ਰਤ ਫੈਲਦੀ ਹੈ ਔਰ ਬੰਦੇ ਦੇ ਸੰਬੰਧਾਂ ਦੇ ਅੰਦਰ ਦਰਾਰਾਂ ਪੈ ਜਾਂਦੀਆਂ ਨੇ, ਮਿੱਤਰਤਾ ਟੁੱਟ ਜਾਂਦੀਆਂ ਨੇ। ਤੁਸੀਂ ਦੇਖਦੇ ਹੋਵੋਗੇ ਕੁਛ ਲੋਕਾਂ ਦੀ ਸ਼ਬਦਾਵਲੀ
ਉਸ ਚਿੱਠੀ ਵਰਗੀ ਹੁੰਦੀ ਹੈ ਜਿਸ ਚਿੱਠੀ ਨੂੰ ਬਾਰ ਬਾਰ ਪੜ੍ਹਨ 'ਤੇ ਜੀ ਕਰਦਾ। ਕੁਝ ਲੋਕਾਂ ਦੀ ਸ਼ਬਦਾਵਲੀ ਇੰਨੀ ਮਿੱਠੀ ਔਰ ਪਿਆਰੀ ਹੁੰਦੀ ਹੈ, ਉਹਨੂੰ ਬਾਰ ਬਾਰ ਸੁਣਨ 'ਤੇ ਜੀ ਕਰਦਾ ਹੈ। ਕੁਝ ਲੋਕਾਂ ਦੀ ਸ਼ਬਦਾਵਲੀ ਇੰਨੀ ਪਿਆਰੀ ਹੁੰਦੀ ਹੈ, ਉਹ ਦੂਰ ਬੈਠੇ ਵੀ ਸਾਨੂੰ ਨੇੜੇ ਭਾਸਦੇ ਨੇ। ਕੁਝ ਲੋਕਾਂ ਦੀ ਸ਼ਬਦਾਵਲੀ ਇੰਨੀ ਪਿਆਰੀ ਔਰ ਮਿੱਠੀ ਹੁੰਦੀ ਹੈ, ਜੋ ਸ਼ਬਦਾਵਲੀ ਕਰਕੇ ਹੀ ਸਦਾ ਵਾਸਤੇ ਸਾਡੇ ਹਿਰਦੇ ਵਿੱਚ ਉਤਰ ਜਾਂਦੇ ਨੇ, ਬੇਗਾਨੇ ਹੁੰਦਿਆਂ ਹੋਇਆਂ ਵੀ ਸਾਨੂੰ ਆਪਣੇ ਭਾਸਦੇ ਨੇ, ਔਰ ਉਹਨਾਂ ਦੀ ਸ਼ਬਦਾਵਲੀ ਕਰਕੇ ਉਹਨਾਂ ਨੂੰ ਮਾਣ ਆਦਰ ਔਰ ਸਤਿਕਾਰ ਮਿਲਦਾ ਹੈ। ਦੂਜੀ ਗੱਲ, ਜਦੋਂ ਨੈਗੇਟਿਵ ਸ਼ਬਦਾਵਲੀ ਬੋਲੀ ਜਾਂਦੀ ਹੈ ਤਾਂ ਨੈਗੇਟਿਵ ਸ਼ਬਦਾਵਲੀ ਕਰਕੇ ਨੈਗੇਟਿਵਿਟੀ ਅੰਦਰ ਪੈਦਾ ਹੁੰਦੀ ਹੈ। ਡਾਕਟਰ ਸਰੂਪ ਸਿੰਘ ਮਰਵਾਹਾ ਲਿਖਦੇ ਨੇ ਕਿ ਸਾਡੇ ਸਰੀਰ ਦੇ ਅੰਦਰ ਸਰੀਰਕ ਰੋਗਾਂ ਦੇ 95% ਜੋ ਸਿਮਟਮ ਨੇ ਉਹ ਸਾਡੀ ਨੈਗੇਟਿਵਿਟੀ ਕਰਕੇ ਨੇ, ਯਾਨੀ 95% ਰੋਗਾਂ ਦਾ ਕਾਰਨ ਸਾਡੀ ਨੈਗੇਟਿਵਿਟੀ ਹੈ। ਇਸ ਲਈ ਕਦੇ ਵੀ ਨੈਗੇਟਿਵ ਬੋਲ ਨਹੀਂ ਬੋਲਣੇ ਚਾਹੀਦੇ, ਔਰ ਇਹਨਾਂ ਦਾ ਇਲਾਜ ਹੈ ਪੋਜ਼ਿਟਿਵਿਟੀ, ਸਕਾਰਾਤਮਕ ਬੋਲ। ਇਸ ਲਈ ਬੋਲਾਂ ਦੇ ਅੰਦਰ ਮਹਾਨ ਵੱਡੀ ਸ਼ਕਤੀ ਹੈ। ਜਿਤਨੇ ਵੀ ਤੁਸੀਂ ਇਸ ਦੁਨੀਆ ਵਿੱਚ ਡਾਕਟਰ, ਇੰਜੀਨੀਅਰ, ਵਿਗਿਆਨਿਕ, ਮਨੋਵਿਗਿਆਨਿਕ, ਮਨੋਚਿਕਿਤਸਕ ਦੇਖਦੇ ਹੋ, ਜਿਨ੍ਹਾਂ ਨੇ ਵੀ ਵਿਕਾਸ ਕੀਤਾ ਹੈ, ਕੋਈ ਮਹਾਨ ਮੰਜ਼ਿਲ ਹਾਸਲ ਕੀਤੀ ਹੈ, ਉਹਨਾਂ ਨੇ ਆਪਣੇ ਅਧਿਆਪਕਾਂ, ਆਪਣੇ ਪੜ੍ਹਾਉਣ ਵਾਲਿਆਂ ਦੀ ਸ਼ਬਦਾਵਲੀ ਹੀ ਤੇ ਸੁਣੀ ਹੈ। ਜਿਸ ਸ਼ਬਦਾਵਲੀ ਨੂੰ ਫੋਲੋ ਕਰਦਿਆਂ ਹੋਇਆਂ ਉਹ ਆਪਣੀ ਮੰਜ਼ਿਲ ਦੇ ਉੱਤੇ ਪਹੁੰਚੇ ਨੇ। ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਸ਼ਬਦਾਂ ਦੇ ਅੰਦਰ ਇੰਨੀ ਤਾਕਤ ਹੈ ਕਿ ਗੁਰੂ ਨਾਨਕ ਦੇਵ ਜੀ ਦਾ ਇੱਕ ਸ਼ਬਦ ਹੀ ਸ਼ੇਖ ਸੱਜਣ ਦੀ ਜ਼ਿੰਦਗੀ ਨੂੰ ਸਦਾ ਵਾਸਤੇ ਬਦਲਣ ਦੀ ਸਮਰੱਥਾ ਰੱਖਦਾ ਹੈ। ਗੁਰੂ ਨਾਨਕ ਦੇਵ ਜੀ ਦੇ ਸ਼ਬਦਾਂ ਦੇ ਅੰਦਰ ਉਹ ਤਾਕਤ ਹੈ ਕਿ ਕੌਡੇ ਭੀਲ ਵਰਗਿਆਂ ਦੇ ਜੀਵਨ ਨੂੰ ਉਹ ਇੱਕ ਪਲ ਵਿੱਚ ਹੀ ਬਦਲ ਦਿੰਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਸ਼ਬਦਾਵਲੀ ਦੇ ਅੰਦਰ ਉਹ ਤਾਕਤ ਹੈ, ਉਹ ਪਾਵਰ ਹੈ ਕਿ ਉਹਨਾਂ ਨੇ ਉਹਨਾਂ ਲੋਕਾਂ ਨੂੰ ਅਣਖ, ਇੱਜ਼ਤ ਔਰ ਗੈਰਤ ਵਾਲੀ ਜ਼ਿੰਦਗੀ ਸਿਖਾਈ ਜੋ ਇਸ ਸਮਾਜ ਦੇ ਅੰਦਰ ਰੁਲਦੇ ਫਿਰਦੇ ਸਨ। ਜਿਨ੍ਹਾਂ ਲੋਕਾਂ ਨੂੰ ਇਸ ਦੇਸ਼ ਦੇ ਲੋਕ ਜਾਂ ਹਮਲਾਵਰ ਲੋਕ ਕਾਇਰ ਸਮਝਦੇ ਸਨ, ਚਿੜੀਆਂ ਸਮਝਦੇ ਸਨ, ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਲੋਕਾਂ ਦੇ ਅੰਦਰ ਉਹ ਰੂਹ ਫੂਕ ਦਿੱਤੀ ਕਿ ਉਹਨਾਂ ਚਿੜੀਆਂ ਅਖਵਾਉਣ ਵਾਲੇ ਲੋਕਾਂ ਨੇ ਬਾਜਾਂ ਦੀਆਂ ਡਾਰਾਂ ਨੂੰ ਘੇਰ ਘੇਰ ਕੇ ਮਾਰਿਆ। ਜਿਨ੍ਹਾਂ ਨੂੰ ਗਿੱਦੜ ਕਿਹਾ ਜਾਂਦਾ ਸੀ, ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਲੋਕਾਂ ਦੇ ਅੰਦਰ ਉਹ ਅਣਖ, ਇੱਜ਼ਤ, ਗੈਰਤ ਦੀ ਰੂਹ ਫੂਕ ਦਿੱਤੀ ਕਿ ਉਹਨਾਂ ਨੇ ਸ਼ੇਰ ਅਖਵਾਉਣ ਵਾਲਿਆਂ ਦੀਆਂ ਡਾਰਾਂ ਨੂੰ ਮੈਦਾਨੇ ਜੰਗ ਦੇ ਅੰਦਰ ਲਹੂ ਲੁਹਾਨ ਕੀਤਾ। ਇਸ ਲਈ ਤੁਹਾਡੇ ਬੱਚਿਆਂ ਦੀ ਸ਼ਬਦਾਵਲੀ ਕੈਸੀ ਹੋਵੇ ਇਹ ਤੁਹਾਨੂੰ, ਮੈਨੂੰ ਔਰ ਸਾਰਿਆਂ ਨੂੰ ਨਿਸ਼ਚਿਤ ਕਰਨਾ ਪਵੇਗਾ। ਤਾਂ ਪਹਿਲੇ 4-5 ਸਾਲ ਦੇ ਅੰਦਰ ਬੱਚਾ ਸ਼ਬਦਾਵਲੀ ਸਿੱਖਦਾ ਹੈ। ਜੈਸੀ ਸ਼ਬਦਾਵਲੀ ਆਪ ਆਪਣੇ ਬੱਚਿਆਂ ਦੀ ਚਾਹੁੰਦੇ ਹੋ, ਜਿਸ ਸ਼ਬਦਾਵਲੀ ਨਾਲ ਵਿਕਾਸ ਹੁੰਦਾ, ਜਿਸ ਸ਼ਬਦਾਵਲੀ ਨਾਲ ਮਾਣ ਸਤਿਕਾਰ ਮਿਲਦਾ, ਜਿਸ ਸ਼ਬਦਾਵਲੀ ਦੇ ਨਾਲ ਸੰਸਾਰ ਵਿੱਚ ਸੰਬੰਧ ਸੁਖਾਵੇਂ ਪੈਦਾ ਹੁੰਦੇ ਨੇ, ਉਹੋ ਜਿਹੀ ਸ਼ਬਦਾਵਲੀ ਆਪ ਬੋਲਣ ਦਾ ਯਤਨ ਕਰੋ, ਕਿਉਂਕਿ ਤੁਹਾਡੇ ਤੋਂ ਤੁਹਾਡੇ ਬੱਚਿਆਂ ਨੇ ਸ਼ਬਦਾਵਲੀ ਸਿੱਖਣੀ ਹੈ। ਤੀਜੀ ਗੱਲ ਹੈ ਮਾਨਸਿਕਤਾ। ਇਸ ਦੁਨੀਆਂ ਦੇ ਅੰਦਰ ਮਹਾਨਤਾ ਕਰਮ ਦੀ ਨਹੀਂ, ਦੁਨੀਆਂ ਦੇ ਅੰਦਰ ਮਹਾਨਤਾ ਕਰਮ ਦੇ ਪਿੱਛੇ ਛਿਪੀ ਹੋਈ ਮਾਨਸਿਕਤਾ ਦੀ ਹੈ ਕਿ ਬੰਦੇ ਦੀ ਮਾਨਸਿਕਤਾ ਕੈਸੀ ਹੈ। ਕੁਛ ਲੋਕਾਂ ਦੀ ਮਾਨਸਿਕਤਾ ਦੇ ਅੰਦਰ ਈਰਖਾ, ਦੁਐਸ਼, ਵੈਰ ਔਰ ਵਿਰੋਧ ਭਰੇ ਹੁੰਦੇ ਨੇ। ਈਰਖਾ, ਦੁਐਸ਼, ਵੈਰ, ਵਿਰੋਧ ਵਾਲੀ ਮਾਨਸਿਕਤਾ ਦੇ ਨਾਲ ਕੀਤਾ ਹੋਇਆ ਹਰ ਕਰਮ ਇਸ ਸਮਾਜ ਦੇ ਅੰਦਰ ਵਿਕਾਰ ਪੈਦਾ ਕਰਦਾ ਹੈ, ਨਫ਼ਰਤ ਪੈਦਾ ਕਰਦਾ ਹੈ। ਔਰ ਕੁਝ ਲੋਕਾਂ ਦੀ ਮਾਨਸਿਕਤਾ ਸਰਬੱਤ ਦੇ ਭਲੇ ਵਾਲੀ ਹੁੰਦੀ ਹੈ, ਉਹ ਸਰਬੱਤ ਦੇ ਭਲੇ ਵਾਲੀ ਮਾਨਸਿਕਤਾ ਦੇ ਨਾਲ ਕੀਤਾ ਹੋਇਆ ਹਰ ਕਰਮ
ਬੰਦੇ ਨੂੰ ਖੁਦ ਵੀ ਸੁੱਖ ਦਿੰਦਾ ਹੈ, ਪਰਿਵਾਰ ਵਿੱਚ ਵੀ ਖੁਸ਼ਹਾਲੀ ਲਿਆਉਂਦਾ ਹੈ, ਔਰ ਇਹ ਸਮਾਜ ਨੂੰ ਬੇਗਮਪੁਰਾ ਔਰ ਸਵਰਗ ਬਣਾਉਣ ਦੀ ਸ਼ਮਤਾ ਰੱਖਦਾ ਹੈ, ਤਾਕਤ ਰੱਖਦਾ ਹੈ। ਇਸ ਲਈ ਸਾਡੇ ਬੱਚਿਆਂ ਦੀ ਜੋ ਮਾਨਸਿਕਤਾ ਹੈ ਉਹ ਸਰਬੱਤ ਦੇ ਭਲੇ ਵਾਲੀ ਹੋਵੇ ਤਾਂ ਸਾਨੂੰ ਖੁਦ ਐਸੀ ਮਾਨਸਿਕਤਾ ਅਪਣਾਉਣੀ ਪਵੇਗੀ। ਕਿਉਂ? ਕਿਉਂਕਿ ਸਾਡੇ ਬੱਚਿਆਂ ਨੇ ਮਾਨਸਿਕਤਾ ਸਾਡੇ ਤੋਂ ਹੀ ਸਿੱਖਣੀ ਹੈ, ਇਹੋ ਜਿਹਾ ਮਾਹੌਲ ਸਾਨੂੰ ਸਿਰਜਣਾ ਹੋਵੇਗਾ। ਤੀਜੀ ਗੱਲ ਹੈ ਬੌਧਿਕ ਵਿਕਾਸ, ਬੱਚਿਆਂ ਦਾ IQ ਕੈਸਾ ਹੋਵੇ, ਬੱਚੇ ਪੜ੍ਹਾਈ ਦੇ ਅੰਦਰ ਚੰਗੇ ਨੰਬਰ ਲੈਣ, ਉਹ ਡਾਕਟਰ, ਇੰਜੀਨੀਅਰ, ਵਿਗਿਆਨਿਕ, ਮਨੋਵਿਗਿਆਨਿਕ, ਮਨੋਚਿਕਿਤਸਕ ਬਣਨ, ਸਾਈਕੋਥੈਰੇਪਿਸਟ ਹੋਣ ਔਰ ਵੱਡੀਆਂ ਪਦਵੀਆਂ ਹਾਸਲ ਕਰਨ, ਆਪਣਾ, ਮਾਂ ਬਾਪ ਦਾ, ਸਮਾਜ ਦਾ ਨਾਮ ਰੋਸ਼ਨ ਕਰਨ, ਉਹਦੇ ਵਾਸਤੇ ਬੌਧਿਕ ਵਿਕਾਸ ਦੀ ਬਹੁਤ ਜ਼ਰੂਰਤ ਹੈ। ਕਿਉਂਕਿ ਸਾਡੇ ਲਏ ਹੋਏ ਫੈਸਲੇ ਹੀ ਸਾਡੇ ਸੁੱਖ ਔਰ ਦੁੱਖ ਦਾ ਕਾਰਨ ਬਣਦੇ ਨੇ। ਜੇ ਠੀਕ ਫੈਸਲੇ ਕੋਈ ਲੈਂਦਾ ਹੈ ਉਹ ਬੰਦਾ ਕਾਮਯਾਬ ਹੁੰਦਾ ਹੈ, ਜੇ ਕੋਈ ਗਲਤ ਫੈਸਲਾ ਲੈਂਦਾ ਹੈ ਉਹ ਜੀਵਨ ਦੇ ਅੰਦਰ ਫੇਲ ਹੋ ਜਾਂਦਾ ਹੈ। ਤਾਂ ਉਹਦੇ ਵਾਸਤੇ ਜ਼ਰੂਰੀ ਹੈ ਬੌਧਿਕ ਵਿਕਾਸ ਦਾ ਹੋਣਾ, ਅਤੇ ਬੌਧਿਕ ਵਿਕਾਸ ਜੋ ਹੈ ਉਹ ਪੜ੍ਹਾਈ ਦੇ ਨਾਲ, ਐਜੂਕੇਸ਼ਨ ਦੇ ਨਾਲ ਹੀ ਆਏਗਾ। ਅਤੇ ਐਜੂਕੇਸ਼ਨ ਤਾਂ ਹੀ ਹੈ ਜੇ ਬੱਚਿਆਂ ਦੇ ਅੰਦਰ ਪੜ੍ਹਾਈ ਦੀ ਰੁਚੀ ਪੈਦਾ ਹੋਵੇਗੀ। ਤਾਂ ਬੱਚਿਆਂ ਨੇ ਸਾਨੂੰ ਵੇਖਣਾ ਹੈ, ਜਦੋਂ ਅਸੀਂ ਸਾਰਾ ਦਿਨ ਖੁਦ ਫੋਨ ਲੈ ਕੇ ਬੈਠੇ ਹਾਂ, ਮਾਂ ਵੱਖਰੇ ਕਮਰੇ 'ਚ ਫੋਨ ਲੈ ਕੇ ਬੈਠੀ ਹੈ, ਪਿਤਾ ਵੱਖਰੇ ਕਮਰੇ 'ਚ ਫੋਨ ਲੈ ਕੇ ਬੈਠਾ ਹੈ, ਤਾਂ ਬੱਚੇ ਵੀ ਸਾਨੂੰ ਫੋਲੋ ਕਰਨਗੇ ਔਰ ਉਹ ਵੀ TV 'ਤੇ ਜਾਂ ਫੋਨਾਂ ਆਦਿਕ ਦੇ ਉੱਤੇ ਕੇਵਲ ਕਾਰਟੂਨ ਹੀ ਵੇਖਣ ਦੀ ਟਰਾਈ ਕਰਨਗੇ। ਜੇ ਸਾਡੇ ਬੱਚੇ ਪੜ੍ਹਨ ਉਹਦੇ ਵਾਸਤੇ ਸਾਨੂੰ ਘਰ ਦੇ ਅੰਦਰ ਮਾਹੌਲ ਪੈਦਾ ਕਰਨਾ ਪਵੇਗਾ। ਆਪ ਚੰਗੀਆਂ ਪੁਸਤਕਾਂ ਪੜ੍ਹੋ, ਇਤਿਹਾਸ ਦੀਆਂ ਪੁਸਤਕਾਂ ਪੜ੍ਹੋ, ਗੁਰਬਾਣੀ ਦੇ ਅਰਥ ਆਦਿਕ ਪੜ੍ਹੋ, ਇਸ ਤੋਂ ਇਲਾਵਾ ਜਨਰਲ ਨੌਲੇਜ ਦੀਆਂ ਪੁਸਤਕਾਂ, ਸਾਇੰਸ ਦੀਆਂ ਪੁਸਤਕਾਂ ਆਪ ਪੜ੍ਹਨ ਦੀ ਟਰਾਈ ਕਰੋ। ਤੁਹਾਡੇ ਘਰ ਦੇ ਅੰਦਰ ਹਰ ਥਾਂ 'ਤੇ ਕੋਈ ਨਾ ਕੋਈ ਕਿਤਾਬ ਪਈ ਹੋਣੀ ਚਾਹੀਦੀ ਹੈ। ਜਦੋਂ ਤੁਹਾਨੂੰ ਬੱਚੇ ਦੇਖਣ ਤੁਸੀਂ ਪੁਸਤਕ ਪੜ੍ਹਦੇ ਹੋਵੋ, ਕੰਮਕਾਰ ਤੋਂ ਸਮਾਂ ਮਿਲੇ ਪੁਸਤਕ ਪੜ੍ਹੋ, ਬੱਚੇ ਮਾਂ ਬਾਪ ਨੂੰ ਦੇਖਣਗੇ ਕਿ ਇਹ ਚੀਜ਼ ਪੜ੍ਹਨ ਵਾਲੀ ਹੈ, ਇਹਦਾ ਲਾਭ ਹੈ, ਤਾਂ ਬੱਚਿਆਂ ਦੇ ਅੰਦਰ ਪੜ੍ਹਾਈ ਦੀ ਰੁਚੀ ਪੈਦਾ ਹੋਵੇਗੀ। ਇਸ ਲਈ ਜੇ ਅਸੀਂ ਚਾਹੁੰਦੇ ਹਾਂ ਸਾਡੇ ਬੱਚਿਆਂ ਦਾ ਵਿਕਾਸ ਹੋਵੇ, ਦੂਰ ਦ੍ਰਿਸ਼ਟਾ ਹੋਣ, ਤਾਂ ਸਾਨੂੰ ਖੁਦ ਦੂਰ ਦ੍ਰਿਸ਼ਟਾ ਬਣਨਾ ਪਵੇਗਾ ਔਰ ਸਾਨੂੰ ਖੁਦ ਇਹੋ ਜਿਹਾ ਮਾਹੌਲ ਜੋ ਹੈ ਪੈਦਾ ਕਰਨਾ ਪਵੇਗਾ। ਇਸ ਤੋਂ ਇਲਾਵਾ ਸਾਡੇ ਬੱਚਿਆਂ ਦਾ ਪਹਿਨਾਵਾ ਕੈਸਾ ਹੋਵੇ, ਬੱਚਿਆਂ ਨੇ ਇਹ ਸਿੱਖਣਾ ਹੁੰਦਾ ਹੈ। ਸਾਡਾ ਪਰਿਵਾਰਕ ਤੌਰ 'ਤੇ ਜ਼ਿੰਦਗੀ ਕੈਸੀ ਹੋਵੇ, ਜੇ ਅਸੀਂ ਚਾਹੁੰਦੇ ਹਾਂ ਸਾਡੇ ਬੱਚਿਆਂ ਦੇ ਆਉਣ ਵਾਲੇ ਸਮੇਂ ਵਿੱਚ ਤਲਾਕਾਂ ਨਾ ਹੋਣ, ਸਾਡੇ ਬੱਚਿਆਂ ਦੇ ਪਤੀ ਪਤਨੀ ਦੇ ਆਪਸ ਦੇ ਅੰਦਰ ਝਗੜੇ ਵਿਕਾਰ ਨਾ ਹੋਣ, ਉਹਨਾਂ ਦਾ ਪਰਿਵਾਰ ਸੁਖੀ ਔਰ ਸ਼ਾਂਤ ਹੋਵੇ, ਤਾਂ ਬੱਚਿਆਂ ਨੇ ਸਾਨੂੰ ਹੀ ਫੋਲੋ ਕਰਨਾ ਹੈ। ਇਸ ਲਈ ਪਤੀ ਪਤਨੀ ਨੂੰ ਬਹੁਤ ਪਿਆਰ ਮੁਹੱਬਤ ਦੇ ਨਾਲ ਰਹਿਣਾ ਚਾਹੀਦਾ ਹੈ, ਜਿਵੇਂ ਗੁਰਦੇਵ ਨੇ ਪਾਵਨ ਬਾਣੀ ਵਿੱਚ ਬਚਨ ਕੀਤਾ ਹੈ, ਧਨ ਪਿਰ ਇਹ ਨਾ ਆਖੀਐ ਬਹਿਨ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ ਧਨ ਪਿਰ ਕਹੀਏ ਸੋਏ। ਜਦੋਂ ਬੱਚੇ ਆਪਣੇ ਮਾਂ ਬਾਪ ਨੂੰ ਪਿਆਰ ਮੁਹੱਬਤ ਦੇ ਨਾਲ ਰਹਿੰਦਿਆਂ ਹੋਇਆਂ ਵੇਖਣਗੇ, ਉਹਨਾਂ ਦਾ ਪਾਲਣ ਪੋਸ਼ਣ ਐਸੇ ਮਾਹੌਲ ਵਿੱਚ ਹੋਏਗਾ, ਤਾਂ ਆਉਣ ਵਾਲੇ ਸਮੇਂ ਦੇ ਅੰਦਰ ਬੱਚੇ ਵੀ ਪਿਆਰ ਮੁਹੱਬਤ ਵਾਲੀ ਜ਼ਿੰਦਗੀ ਜੀ ਸਕਣਗੇ। ਇਸ ਲਈ ਮੈਂ ਅੱਜ ਇੰਨੀਆਂ ਬੇਨਤੀਆਂ ਕਰਨੀਆਂ ਚਾਹਾਂਗਾ ਕਿ ਜੈਸੇ ਬੱਚੇ ਅਸੀਂ ਆਪਣੇ ਦੇਖਣਾ ਚਾਹੁੰਦੇ ਹਾਂ, ਸਾਨੂੰ ਪਰਿਵਾਰ ਦੇ ਅੰਦਰ ਖੁਦ ਵੈਸੇ ਬਣਨਾ ਪਵੇਗਾ ਔਰ ਉਸ ਟਾਈਪ ਦਾ ਮਾਹੌਲ ਸਿਰਜਣਾ ਪਵੇਗਾ। ਸਾਨੂੰ ਹੁਣ ਕਿਸ ਕਿਸ ਚੀਜ਼ ਦੀ ਜ਼ਰੂਰਤ ਹੈ ਔਰ ਇਹ ਸਾਰੀਆਂ ਚੀਜ਼ਾਂ ਸਾਡੇ ਪਰਿਵਾਰ ਦੇ ਅੰਦਰ ਕਿਵੇਂ ਆਉਣਗੀਆਂ, ਇਹ ਵਿਚਾਰ ਆਪ ਜੀ ਦੇ ਨਾਲ ਕੱਲ੍ਹ ਸਾਂਝੀ ਕਰਾਂਗਾ। ਹੁਣ ਹੋਈਆਂ ਭੁੱਲਾਂ ਦੀ ਖਿਮਾ ਗੱਜ ਕੇ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।